ਇਹ ਵੀ ਇੱਕ ਹਕੀਕਤ ਹੈ ਕਿ ਜਿਹੜੇ ਤੁਹਾਡੇ ਇਲਾਕੇ ਦੇ ਖਾਨੂ ਆਣਾ ਦੇ ਪੱਠੇ ਵੱਢਣ ਵਾਲੇ ਬੰਦੇ ਨੇ ਉਹ ਵੀ ਸੁਣਵਾਈਏ ਨੇ, ਇਸ ਵਾਸਤੇ ਕਿ ਉਹ ਧਰਤੀ ਹੈ ਜਿਹੜੀ ਫਨਕਾਰ ਪੈਦਾ ਕਰਦੀ ਹੈ ਤੇ ਤਾਲਿਬ ਹੁਸੈਨ ਦਰਦ ਵਰਗਾ ਪੈਦਾ ਕਰਦੀ ਹੈ। ਔਰ ਤੁਸੀਂ ਸੁਣਵਾਈਏ ਲੋਕੋ, ਇਹੋ ਜਿਹੀ ਹਸਤੀ ਨੂੰ ਸੁਣਾ ਸੁਣਨ ਵਾਸਤੇ ਕਮ ਅਜ਼ ਕਮ ਗੁਲੂਕਾਰ ਹੋਣਾ ਜ਼ਰੂਰੀ ਹੈ। ਸਹੀ ਬਿਲਕੁਲ ਮੁਖਤਸਰ ਇੱਕ ਦੋ ਸ਼ੇਰਾਂ ਹਾਜ਼ਰੀ ਲਵਾ ਕੇ ਹਜ਼ਰਤ ਪੀਰ ਖਾਜ ਹੁਸੈਨ ਰਹਿਮਤੁੱਲਾ ਅਲੈਹ ਉਹਨਾਂ ਦੇ ਦਰ ਦੀ ਤੇ ਮੈਂ ਖਾਨ ਸਾਹਿਬ ਨੂੰ ਅਨਾਊਂਸ ਕਰੇ ਸਾਂ। ਮੈਂ ਜਨਾਬੇ ਸਰਦਾਰ ਅਹਿਮਦ ਯਾਰ ਖਾਨ ਮੇਕਣ ਸਾਹਿਬ, ਜਨਾਬੇ ਸਲੀਮ ਆਰਿਫ ਸ਼ਿਵਰਾਜ ਸਾਹਿਬ, ਭਾਈ ਤੁਫੈਲ ਕਲਿਆਰ, ਔਰੰਗਜ਼ੇਬ ਜੋਈਆ ਸਾਹਿਬ, ਜੁਮਲਾ ਆਬਾਬ ਦੂਰ ਨੇੜਿਓਂ ਆਏ ਹੋਏ, ਮੈਂ ਇਸ ਮੌਕੇ ਤੇ ਅੱਜ ਮੈਨੂੰ ਵੀ ਖਾਨ ਸਾਹਿਬ ਇੱਕ ਸ਼ਰਫ ਹਾਸਿਲ ਹੈ ਕਿ ਇੱਥੇ ਮੇਰੇ ਉਸਤਾਦ ਆਉਂਦੇ ਹਨ ਤੇ ਮੈਂ ਉੱਥੇ ਮਾਈਕ ਸੁਣਦਾ ਹਾਂ ਤੇ ਅੱਜ ਮੇਰਾ ਹੱਥ ਕੰਬਦਾ ਗੱਤੀ ਹੈ। ਮੈਂ ਕਾਲਾ ਮੈਂ ਉਹਨਾਂ ਨੂੰ ਯਾਦ ਕਰਨਾ ਚਾਹੁੰਦਾ, ਦੋ ਸ਼ੇਰਾਂ 'ਚ ਖਾਨ ਸਾਹਿਬ ਦੀ ਨਜ਼ਰ ਕਰਨਾ ਚਾਹੁੰਦਾ ਔਰ ਉਹਨਾਂ ਦੀਆਂ ਸਾਰੀਆਂ ਸੰਗਤਾਂ ਦੀ ਨਜ਼ਰ ਕਰਨਾ ਚਾਹੁੰਦਾ। ਮੇਕਣ ਸਾਹਿਬ ਲੁੱਟ ਪਾਏ ਗਈ ਅਦਬ ਦੇ ਗੁਲਸ਼ਨ ਨੂੰ ਮੁੱਕ ਮਹਿਫਲਾਂ ਦਾ ਸ਼ਿੰਗਾਰ ਗਿਆ। ਸਲਾਮਤ ਰਹੋ, ਥੋੜ੍ਹੇ ਜਿਹੇ ਬੋਲਣਾ, ਮੇਰਾ ਪਰਾਂ ਵੀ ਰੱਖਣਾ ਹੈ। ਲੁੱਟ ਪਾਏ ਗਈ ਅਦਬ ਦੇ ਗੁਲਸ਼ਨ ਨੂੰ ਮੁੱਕ ਮਹਿਫਲਾਂ ਦਾ ਸ਼ਿੰਗਾਰ ਗਿਆ, ਭਾਈ ਤਾਣ ਕੇ ਬੈਣ ਰਦੀਫ ਕਰੇ ਢਾਏ ਕਾਫੀਆ ਮੂੰਹ ਦੇ ਬਾਹਰ ਗਿਆ। ਬਿਸਮਿਲਾ ਵਸਤੇ ਰਹੋ, ਭਾਈ ਤਾਣ ਕੇ ਬੈਣ ਰਦੀਫ ਕਰੇ ਢਾਏ ਕਾਫੀਆ ਮੂੰਹ ਦੇ ਬਾਹਰ ਗਿਆ। ਤਮਸੀਲਾਂ ਤੇ ਤਸ਼ਬੀਹਾਂ ਨੂੰ ਬੁੱਲ ਜਜ਼ਬਿਆਂ ਦਾ ਇਜ਼ਹਾਰ ਗਿਆ, ਇਹ ਦੁਨੀਆ ਜੋਕ ਫਨਾ ਦੀਏ ਹਰ ਕਈ ਨੂੰ ਆ ਇਤਬਾਰ ਗਿਆ, ਇਹ ਦੁਨੀਆ ਜੋਕ ਫਨਾ ਦੀਏ ਹਰ ਕਈ ਨੂੰ ਆ ਇਤਬਾਰ ਗਿਆ। ਬਹੁਤ ਨਵਾਜ਼ਿਸ਼ੀ। ਹੁਣ ਤਰਤੀਬ ਦੇਖਣੀਏ ਮੇਕਣ ਸਾਹਿਬ, ਪਹਿਲੇ ਰਾਸਾਈ ਤੁਰਿਆ ਦੁਨੀਆ ਤੂੰ ਮਖਲੂਕ ਰੋਆ ਚੌਧਾਰ ਗਿਆ, ਮੁੜ ਮਲਕ ਰਫੀਕ ਚਕੰਡ ਕੀਤੀ ਸਾਰੇ ਕੌਲ ਕਰਾਰ ਵਿਸਾਰ ਗਿਆ। ਸਾਈਂ ਅਖਤਰ ਟੁਰਿਆ ਇੰਜ ਕਰਕੇ ਬਣ ਵਕਤ ਵੀ ਮਾਤਮਦਾਰ ਗਿਆ, ਮੁਸ਼ਤਾਕ ਚਮਨ ਰਹਿਮਾਨ ਤੁਰੇ ਮੁੱਖ ਹਾਸਿਆਂ ਦਾ ਕੜਕਾਰ ਗਿਆ। ਰਹਿਮਾਨ ਮੁਸ਼ਤਾਕ ਚਮਨ ਰਹਿਮਾਨ ਤੁਰੇ ਮੁੱਖ ਹਾਸਿਆਂ ਦਾ ਕੜਕਾਰ ਗਿਆ। ਔਰ ਆਈ ਇੰਜ ਦੀ ਘਾਟ ਤਮੀਮੀ ਦੀ ਕਿਲਾ ਅਦਬ ਦਾ ਹੋ ਮਿਸਮਾਰ ਗਿਆ, ਪ੍ਰੋਫੈਸਰ ਜ਼ਫਰ ਸਈਦ ਜਿਆ ਗਜ਼ਲਾਂ ਦਾ ਟੁਰ ਸ਼ਾਹਕਾਰ ਗਿਆ, ਸ਼ਫਕਤ ਸ਼ਹਿਜ਼ਾਦਾ ਗੀਤਾਂ ਦਾ ਕਰ ਸਾਂਗ ਜਿਗਰ ਚੂ ਪਾਰ ਗਿਆ, ਯਾਸੀਨ ਦਾ ਦੁੱਖ ਵੀ ਘੱਟ ਕੋਈ ਨਹੀਂ ਟੁਰ ਦੌੜਿਆਂ ਦਾ ਸਰਦਾਰ ਗਿਆ। ਵਸਤੇ ਰਹੋ ਯਾਸੀਨ ਦਾ ਦੁੱਖ, ਬਿਸਮਿਲਾ, ਮੇਰੀ ਵਾਸਤੇ ਬੜਾ ਵੱਡਾ ਇਨਾਮ, ਬੜੀ ਵੱਡੀ ਹੌਸਲਾ ਦਾਈ ਤੁਹਾਡੀ ਤਾੜੀ। ਸਹੀ ਯਾਸੀਨ ਦਾ ਦੁੱਖ ਵੀ ਘੱਟ ਕੋਈ ਨਹੀਂ ਟੁਰ ਦੌੜਿਆਂ ਦਾ ਸਰਦਾਰ ਗਿਆ, ਸੱਜਣਾਂ ਦਾ ਮੋਰੀ ਨੂਰ ਸੰਬੰਧ ਛੱਡ ਰੋਂਦੀ ਸੰਗਤ ਦੀ ਡਾਰ ਗਿਆ, ਸੱਜਣਾਂ ਦਾ ਮੋਰੀ ਨੂਰ ਸੰਬੰਧ ਛੱਡ ਰੋਂਦੀ ਸੰਗਤ ਦੀ ਡਾਰ ਗਿਆ। ਮਨ ਭਾਵਣਾ ਚਿਹਰਾ ਸੋਖਤਾ ਦਾ ਹੋ ਅੱਖ ਤੂੰ ਦੂਰ ਹੰਝਾਰ ਗਿਆ, ਔਰ ਸੋਝ ਕਰਕੇ ਟੁਰ ਗਿਆ ਆਸਿਫ ਸ਼ਾਹ ਤੇ ਚੋਟੀਓਂ ਫਜ਼ਲ ਉਭਾਰ ਗਿਆ, ਸੁਝ ਕਰਕੇ ਟੁਰ ਗਿਆ ਆਸਿਫ ਸ਼ਾਹ ਤੇ ਚੋਟੀਓਂ ਫਜ਼ਲ ਉਭਾਰ ਗਿਆ, ਔਰ ਵੱਡਾ ਸਦਮਾ ਸਾਰ ਰਮਾਣੇ ਦਾ ਫਸ ਢਾਡਿਆਂ ਦੇ ਵਿਚਕਾਰ ਗਿਆ, ਵੱਡਾ ਸਦਮਾ ਸਾਰ ਰਮਾਣੇ ਦਾ ਫਸ ਢਾਡਿਆਂ ਦੇ ਵਿਚਕਾਰ ਗਿਆ। ਔਰ ਕਿਵੇਂ ਭੁੱਲੀਏ, ਬਹੁਤ ਸ਼ੁਕਰੀਆ, ਵੱਡਾ ਸਦਮਾ ਸਾਰ ਰਮਾਣੇ ਦਾ ਫਸ ਡਾਠਿਆਂ ਦੇ ਵਿਚਕਾਰ ਗਿਆ, ਕਿਵੇਂ ਭੁੱਲੀਏ ਸ਼ਾਕਿਰ ਮੇਰਵੀ ਨੂੰ ਬਹੁ ਸੋਹਣਾ ਵਕਤ ਗੁਜ਼ਾਰ ਗਿਆ। ਅਗਲੀ ਲਾਈਨ ਮੈਂ ਦਰਬਾਰ ਤੇ ਖਲੋ ਕੇ ਬੜੀ ਜ਼ਿੰਮੇਵਾਰੀ ਨਾਲ ਲਾਦਾ ਪਿਆ, ਕਿਵੇਂ ਭੁੱਲੀਏ ਸ਼ਾਕਿਰ ਮੇਰਵੀ ਨੂੰ ਬਹੁ ਸੋਹਣਾ ਵਕਤ ਗੁਜ਼ਾਰ ਗਿਆ, ਇੰਜ ਕੋਈ ਨਾ ਲਿਖਸੀ ਧਰਤੀ ਤੇ ਜਿਵੇਂ ਗੁਰਬਤ ਲਿਖ ਅਬਰਾਰ ਗਿਆ। ਹੱਸਦੇ ਰਹੋ ਯਾਰ, ਸਲਾਮਤ ਰਹੋ, ਬਿਸਮਿਲਾ, ਸਲਾਮਤ ਰਹੋ, ਕਿਵੇਂ ਭੁੱਲੀਏ ਸ਼ਾਕਿਰ ਮੇਰਵੀ ਨੂੰ, ਬਹੁਤ ਸ਼ੁਕਰੀਆ ਮਦਰ ਭਾਈ, ਬਹੁਤ ਨਵਾਜ਼ਿਸ਼, ਕਿਵੇਂ ਭੁੱਲੀਏ ਸ਼ਾਕਿਰ ਮੇਰਵੀ ਨੂੰ ਜੀ, ਬਿਸਮਿਲਾ, ਬਹੁਤ ਨਵਾਜ਼ਿਸ਼, ਬਹੁਤ ਸ਼ੁਕਰੀਆ। ਸਹੀ ਕਿਵੇਂ ਭੁੱਲੀਏ ਸ਼ਾਕਿਰ ਮੇਰਵੀ ਨੂੰ
بہو سونا وقت گزار گیا انج کوئی نہ لکھسی دھرتی تے جویں غربت لکھ ابرار گیا پر ہر صنف پنجابی شہری دی ودی ڈاکرا مار کے روندی اے اوئے ہاسے عاقب تھکے اوئے صدمیاں دے اتو درد سواگا مار گیا بسم اللہ جی بسم اللہ بسم اللہ میری واسطے اس تو وڈی ٹرافی استاد اے استاد جی میں واپس کوئی نہیں دے رہا بسم اللہ نوازش نوازش بسم اللہ بسم اللہ جی خان صاحب بہت نوازش بہت شکریہ بسم اللہ مظہر صاحب بہت شکریہ بسم اللہ جی میں تھا جی میں تابع دار کیویں بھلیے شاکر مہروی نو کیویں بھلیے شاکر مہروی نو بہو سونا وقت گزار گیا اکھاں وڑے لےو انج کوئی نہ لکھسی دھرتی تے جویں غربت لکھ ابرار گیا ہر صنف پنجابی شہری دی وڈی ڈاکرا مار کے روندی اے ہویا سے عاقب تھکے ہوئے صدمیاں دے اتو درد سواگا مار گیا بسم اللہ میرے چھوٹے بھائی جناب حسنین خان بہت نوازش بہت شکریہ اور دل پیادہ ہے کہ رونکاں دا سبب تو کدے وگ گیا ہے اپنی صورت پیاری وکھا جانے آ نال گوڑے دے بائے کے تو خان صاحب دے سارے مجمع دے دل سما جانے آ نال گوڑے دے بائے کے تو خان صاحب دے سارے مجمع دے دل سما جانے آ اور جڑے انہوں قریبی جان دے آن چٹکیاں مار کے بھائی عمران طالب چٹکیاں مار کے ہسدیاں مکھڑا کہیں گیت دا گنگنا جانے ہا چٹکیاں مار کے ہسدیاں ہسدیاں مکھڑا کہیں گیت دا گنگنا جانے ہا اور لا کے حکے نو کش اپنے انداز وچ باندا چوندا لطیفہ سنا جانے ہا لا کے حکے نو کش اپنے انداز وچ باندا چوندا لطیفہ سنا جانے ہا اور تیرے باجو محفل بڑی مسترب لسٹ عاقب ادھوری مشہرے دیے او سندھی ٹوپی سجا کے کسے پاسے او درد صاحب تو ایک بار آ جاوے سلامت رہو ایک دوڑا آخر تے اسی حوالے نال کہ عید ہوندی اے نال سنگوئیاں دے عید ہوندی اے نال سنگوئیاں دے کیڑی نکھڑ گیا عید اتے میں رونا اتے او روندا اے پریشان دعاں دی عید تے خان صاحب اوے عیداں جیڑیاں رل نبھیاں میں کہن صاحب اوے عیداں جیڑیاں رل نبھیاں اے عید تاں ناں دی عید او جیڑے عاقب کولن سجنا دے فی الحال انہاں دی عید بہت نوازش اور میری حاضری قبول کرنی ہے خان صاحب.